ਜਤ ਸ੍ਰੀ ਮਹੱਲਾ ਪੰਜਵਾਂ ਵਾਰ ਸਲੋਕਾਂ ਨਾਲ ਕਉਂਕਾਰ ਸਤਿਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸ ਸੰਜਗਦੀਸਰ ਹੈ ਪਿਖਨ ਸੰਦਮ ਸੁਨਾਵਨ ਮਨ ਮੈਂ ਜੜੀਆ ਸਾਚ ਪੂਰਿ ਹੋ ਸਰਬਤਰ ਮੈਂ ਨਾਨਕ ਹਰ ਰੰਗ ਰਾਜਪੌੜੀ ਹਰੇਕ ਨਰਿੰਦਨ ਗਾਈ ਅਸਬੰਤਰ ਸੋਈ ਕਰਨ ਕਾਣ ਸਮਰਾਥ ਪ੍ਰਭ ਜੋ ਕਰੈ ਸੋ ਹੋਈ ਖਿਨਮ ਹੈ ਥਾਪ ਥਾਪ ਦਾਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਸਾਬ ਬੁਝਾਏ ਸੋ ਬੁਝਸੀ ਨਰਮਲ ਜਨ ਸੋਈ ਸਲੋਕ ਰਚੰਤ ਜੀ ਰਚਨਾ ਮਾਤ ਗਰਭ ਸਥਾਪਨ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ ਮੁਖਤਲੇ ਪੈਰ ਉਪਰੇ ਵਸੰਦੋ ਕੋ ਹਥੜੈ ਥਾਂਏ ਨਾਨਕ ਸੋਤਣੀ ਕਿਉ ਵਿਸਾਰਿਓ ਉਧਰੈ ਜਿਸ ਦਾ ਨਾਂ ਪੂਰੀ ਰਖਤਬਿੰਦ ਕਰਨਿ ਮੇ ਆ ਅਗਨ ਉਧਰ ਮਝਾਰ ਉਰਦ ਮੁਖ ਕੁਚੀਲ ਵਿਕਲ ਨਰਕ ਘੋਰ ਗੁਬਾਰ ਹਰਿ ਸਿਮਰਤ ਤੂੰ ਨਾ ਜਲ ਹੈ ਮਨ ਤਨ ਉਰਧਾਰ ਬਖਮ ਥਨੋ ਜਿਨ ਰਖਿਆ ਤਿਸ ਤਿਲ ਨਾ ਵਿਸਾਰ ਰਬ ਬਿਸਤਰ ਤੇ ਸੁਖ ਕਦੇ ਨਾਹੀ ਜਸਹਿ ਜਨਮਹਾਰ ਸ਼ਲੋਕ ਮਨਿਛਾ দান ਕਰਨੰ ਸਰਬਤਰਾ ਸਾਪੂਰਨ ਹੈ ਖੰਡਣੰ ਕਲ ਕਲੇਸਹਿ ਪ੍ਰਭ ਸਿਮਰ ਨਾਨਕ ਨਹਿ ਦੂਰਨ ਹੈ ਹਬਰੰਗ ਮਾਨ ਹੈ ਜਿਸ ਸੰਗ ਤੇ ਅਸੀਂ ਲਾਈਏ ਨੇ ਸੋ ਸ਼ੋਬਿੰਦ ਨਾ ਵਿਸਰੋ ਨਾਨਕ ਜਨ ਸੁੰਦਰ ਰਚਿਆ ਦੇਹ ਪੌੜੀ ਜੀਓ ਪ੍ਰਾਨ ਤਨ ਧਨ ਦੀਆ ਜੀਓ ਪ੍ਰਾਨ ਦਨ ਧਨ ਦਿਆ ਦੀਨੇ ਰਸ ਭੋਗ ਗ੍ਰਹਿ ਮੰਦਰ ਰਥ ਅਸ ਦिए ਰਚ ਭਲੇ ਸੰਜੋਗ ਸੁਤਮੰਤਾ ਸਾਜਨ ਸੇਵਕ ਦिए ਪ੍ਰਭ ਦੇਵਨ ਜੋਗ ਹਰਿ ਸਿਮਰਤਨ ਮਨ ਹਰਿਆ ਲਹਿ ਜਾਹਿ ਵਿਜੋਗ ਸਾਜ ਸੰਗ ਹਰਗੁਣ ਰਮੋ ਬਿਨ ਸੇ ਸਬਰੋਸ ਲੋਗ ਕੁਟੰ ਮ ਜਤਨ ਕਰਨੰ ਮਾਇਆ ਅਨੇਕ ਉਦਮ ਹੈ ਹਰ ਭਗਤ ਭਾਵ ਹੀਣੰ ਨਾਨਕ ਪ੍ਰਭ ਵਿਸਰਤਿ ਪ੍ਰੇਤ ਤਹ ਟਟੜੀਆ ਸਾਪ੍ਰੀਤ ਜੋ ਲਾਈ ਬਿਆਨ ਸਿਉ ਨਾਨਕ ਸਚੀ ਰੀਤ ਸਾਈਂ ਸੇ ਤੀਰਤਿਆ ਪੌੜੀ ਜਿਸ ਬਿਸਰਤਨ ਭਸਮ ਜਿਸ ਬਿਸਰਤ ਤਨ ਭਸਮ ਹੋਏ ਕਹਤੇ ਸਭ ਪ੍ਰੇਤ ਖਿਨ ਗ੍ਰਹਿ ਮੇ ਬਸੰਨਾ ਦੇਵ ਹੀ ਜਿਨਸਿਉ ਸੋਈ ਹੇਤ ਜਿਨਸਿਉ ਸੋਈ ਹੇਤ ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੀਤ ਜੈਸਾ ਵਿਦਿਆ ਸੋਲਣਾ ਕਰਮ ਖੇਤ ਅਕਿਰਤ ਗਿਣਾ ਹਰ ਵਿਸਰਿਆ ਅਕਿਰਤ ਘਣਾ ਹਰ ਵਿਸਰਿਆ ਜੋਨੀ ਪਰਮੇਤ ਸ਼ਲੋਕ ਕੋਟ ਦਾਨ ਇਸ਼ਨਾਨੰ ਅਨਕ ਸੋਧਨ ਪਵਿੱਤਰਤ ਹੈ ਅਨਕ ਸੋਧ ਨਾ ਪਵਿੱਤਰਤ ਹੈ ਉਚਰੰਤ ਨਾਨਕ ਹਰ ਹਰਸ ਨਾ ਸਰਬਾਪ ਵਿਮੁਚਯਤੇ ਇੰਧਣ ਕੀ ਤਉਮੂ ਕਣਾ ਭੋਰੀ ਦਿਤੀ ਮਪਾਹੇ ਮਨਵ ਸੰਦੜੋ ਸੱਚ ਸਹੋ ਨਾਨਕ ਹੱਬੇ ਡੁਖੜੇ ਉਲਾਹੇ ਮਨਵ ਸੰਦੜੋ ਸੱਚ ਸਹੋ ਹਬ ਨਾਨਕ ਹਬੇ ਡੁਖੜੇ ਉਲਾਹੇ ਪੌੜੀ ਕੋਟ ਅਗਾ ਸਬਨਾਸ ਹੋਇ ਸਿਮਰਤ ਹਰ ਨਾਉ ਮਨ ਚਿੰਦੇ ਫਲ ਪਾਈ ਹੈ ਹਰ ਕੇ ਗੁਣ ਗਾਉ ਜਨਮ ਮਰਨ ਪੈ ਕੱਟੀਆਂ ਨੇ ਚਲ ਸਚਥਾਉ ਪੁਰਬ ਹੋਵੇ ਲਿਖਿਆ ਹਰ ਚਰਨ ਸਮਾਉ ਕਰ ਕਿਰਪਾ ਪ੍ਰਭ ਰਾਖ ਲੈ ਹੋ ਨਾਨਕ ਬਲ ਜਾਉ ਸ਼ਲੋਕ ਗ੍ਰਹਿ ਰਚਨਾ ਅਪਾਰੰਗ ਮਨ ਬिलास ਸਵਾਦੰ ਰਸ ਹੈ ਕਦਾਂਚ ਨਹਿ ਸਿਮਰੰਤ ਨਾਨਕ ਤੇ ਜੰਤ ਬਿਸ਼ਟਾ ਕਰਮ ਹੈ ਮੁਚ ਅਡੰਬਰ ਹਬ ਕਿਹੋ ਮਾਂਜ ਮੁਹੱਬਤ ਨੇ ਸੋ ਸਾਈ ਜੈ ਵਿਸਰੈ ਨਾਨਕ ਸੋ ਤਨ ਖੇ ਪੌੜੀ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਸੁਗੰਧ ਲਾਇ ਮੋਤੀ ਹੀਰੇ ਮਨ ਇਛੇ ਸੁਖ ਮਾਨ ਦਾ ਕਿਛ ਨਾਹੇ ਵਿਸੂਰੇ ਸੋ ਪ੍ਰਭ ਚਿਤਨਾ ਆਵਈ ਵਿਸਟਾ ਕੇ ਕੀਰੇ ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ ਸ਼ਲੋਕ ਚਰਨ ਕਮਲ ਬਿਰਹੰ ਖੋਜੰਤ ਬੇਰਾਗੀ ਦਹੰਦਸਹਿ ਤਾਗੰਤ ਕਪਟ ਰੂਪ ਮਾਇਆ ਨਾਨਕ ਆਨੰਦ ਰੂਪ ਸਾਧ ਸੰਗਮਹਿ ਮਨਸਾ ਹੀ ਮੁਖ ਉਚਰਾ ਵਤਨਾ ਹੱਬੇ ਲੋ ਨਾਨਕ ਖਾਬ ਨੰਬਰ ਕੂੜਿਆਂ ਸੁਣ ਜੀਵਾ ਸੱਚੀ ਸੋਏ ਪੋੜੀ ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ ਜਾਤ ਨਾ ਪਤਨਾ ਆਦਰੋ ਉਧਿਆਨ ਪਰਮਿਨਾ ਮਿੱਤਰ ਨਾ ਇਠ ਧਨ ਰੂਪ ਹੀਣ ਕਿਛ ਸਾਖ ਨ ਸਿੰਨਾ ਰਾਜਾ ਸਗਲੇ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਦਿਸ ਕੀ ਧੂੜ ਮਨ ਉਧਰ ਹੈ ਪ੍ਰਭ ਹੋਏ ਸੋ ਪ੍ਰਸੰਨਾ ਸ਼ਲੋਕ ਅਨਿਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ ਰਚੰਤ ਮੂੜ ਅਗਿਆਨ ਅੰਧ ਹੈ ਨਾਨਕ ਸੁਪਨ ਮਨੋਰਸ ਮਾਇਆ ਸੁਪਨਾ ਹਬਰੰਗਮਾਨਿਆ ਮਿੱਠਾ ਲਗੜਾ ਮੋਹ ਨਾਨਕ ਨਾਮ ਹੀ ਹੂਣੀ ਆ ਸੁੰਦਰ ਮਾਇਆ ਤ੍ਰੋ ਪੌੜੀ ਸਪਨੇ ਸੇ ਤੀਚਿਤ ਮੂਰਖ ਲਾਇਆ ਬਿਸਰੇ ਰਾਜ ਰਸ ਭੋਗ ਜਾਗਤ ਬਖਲਾਇਆ ਆਰ ਜਾ ਗਈ ਵਿਹਾਇ ਧੰਦਾ ਤਾ ਆਇਆ ਪੂਰਨ ਭੇ ਨਾ ਕਾਮ ਮੋਹਿਆ ਮਾਇਆ ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ ਸ਼ਲੋਕ ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰithvi ਨਵਖੰਡਣ ਹੈ ਬਸੰਤ ਹਰ ਗੋਪਾਲ ਨਹਿ ਨਾਨਕ ਤੇ ਪ੍ਰਾਣੀ ਉद्याਨ ਭਰਮਣ ਹੈ ਕੌਤਕ ਕੋਟ ਤਮਾਸਿਆਂ ਚਤਨ ਆਵਸਨਾਓ ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਂ ਪੋੜੀ ਮਹਾ ਭਿਆਨ ਉਦਿਆਨ ਨਗਰ ਕਰਮਾਨਿਆਂ ਝੂਠ ਸਮਗਰੀ ਪੇਖ ਸੱਚ ਕਰ ਜਾਣਿਆਂ ਕਾਮ ਕ੍ਰੋਧ ਅਹੰਕਾਰ ਫਿਰ ਹੈ دیਵਾਨਿਆਂ ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆਂ ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆਂ ਸ਼ਲੋਕ ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਕੁਲ ਗਰਬਤ ਹੈ ਸੰਚੰਤ ਵਿਖਿਆ ਛਲੰਗ ਛਿਦਰੰਗ ਨਾਨਕ ਬਿਨ ਹਰ ਸੰਗ ਨਾ ਚੱਲਤੇ ਵੇਖੰਦ ਲੋਕੀ ਭੁੱਲ ਉਮਾ ਦੇ ਸੰਸੋਹਣਾ ਅੱਡ ਨਾਲ ਹੰਧੜੋ ਮੁੱਲ ਨਾਨਕ ਸਾਥ ਨਾਂ ਜੁਲਈ ਮਾਇਆ ਪੋੜੀ ਚਲਦਿਆਂ ਨਾਲ ਨਾ ਚੱਲਿਆ ਸੋ ਕਿਉ ਸੰਜੀਐ ਤਿਸ ਕਾ ਕਹੋ ਕਿਆ ਜਤਨ ਜਿਸਤੇ ਵੰਜੀਐ ਹਰ ਬਿਸਰਿਆ ਕਿਉ ਤ੍ਰਿਪਤਾਵੈ ਨਾਮ ਨਰਨਜੀਐ ਪ੍ਰਭੂ ਛੋਟ ਅਨ ਲੱਗਿਆ ਨਰਕ ਸਮਝੀਐ ਹੋ ਹਿਰਪਾਲ ਦੇ ਆਲ ਨਾਨਕ ਪਉ ਭੰਜੀਐ ਸ਼ਲੋਕ ਨਚਰਾਜ ਸੁਖ ਮਿਸ਼ਟੰ ਨਚ ਭੋਗ ਰਸ ਮਿਸ਼ਟੰ ਨਚ ਮਿਸ਼ਟੰ ਸੁਖ ਮਾਇਆ ਮਿਸ਼ਟੰ ਸਾਧ ਸੰਗਰ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ ਲਗੜਾ ਸੋ ਨੇਉ ਮਨੁ ਮਝਾ ਹੂ ਰਤਿਆ ਵਿਦੜੋ ਸਚ ਥੋਕ ਨਾਨਕ ਮਿੱਠੜਾ ਸੋ ਧਣੀ ਪੌੜੀ ਹਰਬਿੰਦ ਕਛੂਨਾ ਲੱਗ ਗਈ ਭਗਤਨ ਕੋ ਮਿੱਠਾ ਆਨ ਸਵਾਦ ਸਫੀਕ ਕੇਆ ਕਰਨਰ ਨੌਂ ਡੀਠਾ ਅਗਿਆਨ ਭਰਮ ਦੁਖ ਕਟਿਆ ਗੁਰ ਭੈ ਬਸੀਠਾ ਚਰਨ ਕਮਲ ਮਨ ਬੇਧਿਆ ਜੋ ਰੰਗ ਮਜੀਠਾ ਜੀਉ ਪ੍ਰਾਨ ਤਨ ਮਨ ਪ੍ਰਭੂ ਬਿਨ ਸੇ ਸਭ ਝੂਠਾ ਸ਼ਲੋਕ ਪ੍ਰਖਤ ਜਲੰਗ ਨਹਿ ਜੀਵ ਮੀਨੰ ਨਹਿ ਤਿਆਗ ਚਾਤਰਿਕ ਮੇਘ ਮੰਡਲ ਹੈ ਬਾਣ ਬੇਧੰ ਚੁਕਰੰਕ ਨਾਦੰ ਅਲ ਬੰਧਨ ਕੁਸੰਬਾਸਨ ਹੈ ਚਰਨ ਕਮਲ ਰਚੰਤ ਸੰਤ ਹੈ ਨਾਨਕ ਆਨ ਨ ਰਚਤੇ ਮੁਖ ਦਿਖਾਉ ਪਲਕ ਛੱਡ ਆਨ ਨ ਦੇ ਉਚਿਤ ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾਮਿਤ ਮੁਖ ਦੇ ਖਾਉ ਪਲਕ ਛੱਡ ਆਨ ਨਾ ਦੇ ਉਚਿਤ ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾ ਮਿਤ ਪੌੜੀ ਜੋ ਮਸ਼ਲੀ ਬਿਨ ਪਾਣੀ ਹੈ ਕਿਉ ਜੀਵਨ ਕਿਉ ਜੀਵਨ ਪਾਵੈ ਬੂੰਦ ਵੀ ਹੋਣਾ ਚਾਤਰ ਕੋ ਕਿਉ ਕਰ ਤ੍ਰਿਪਤਾ ਵੈ ਨਾਦ ਕੁਰੰਗ ਕਹਿ ਬੇਦਿਆ ਸਨ ਮੁਖ ਉਠਤਾ ਵੈ ਭਵਰ ਲੋਭੀ ਕੁ ਸੰਬਾਸ ਕਾ ਮਿਲ ਆਪ ਬੰਧਾਵੈ ਤੇ ਸੰਤ ਜਨਾਹਰ ਪ੍ਰੀਤ ਹੈ ਦੇਖ ਦਰਸ ਅਗਾਵੈ ਸ਼ਲੋਕ ਚਿਤਵੰਤ ਚਰਨ ਕਮਲੰ ਸਾਸ ਸਾਸ ਆਰਾਧਨ ਹੈ ਨਹਿ ਬਿਸਰੰਤ ਨਾਮ ਅਚੁਤ ਨਾਨਕ ਆਸਪੂਰਨ ਪਰਮੇਸ਼ਰ ਹੈ ਸਤਿ ਤੜਾ ਮਨ ਮੰਜਾਹੇ ਪਲਕ ਨਾ ਥੀ ਵੈ ਬਾਹਰਾ ਨਾਨਕ ਆਸੜੀ ਨਿ ਬਾਹੇ ਸਦਾ ਪਖੰਦੋ ਸਾਚ ਧਣੀ ਪੌੜੀ ਆਸਾਵੰਤੀ ਆਸ ਗਸਾਈ ਪੂਰੀ ਐ ਮਿਲ ਗੋਪਾਲ ਗੋਬਿੰਦ ਨਕਬ ਹੂੰ ਝੂਰੀ ਐ ਦੇਹ ਦਰਸ ਮਨ ਚਾਓ ਲਹਿ ਜਾਹਿ ਵਿਸੂਰੀ ਐ ਹੋਏ ਪਵਿੱਤਰ ਸ਼ਰੀਰ ਚਰਨਾ ਧੂਰੀ ਐ ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀ ਐ ਸ਼ਲੋਕ ਰਸਨਾ ਰਸਨਾ ਉਚਰੰਤ ਨਾਮੰ ਸ਼੍ਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ ਰਸਨਾ ਉਚਰੰਤ ਨਾਮੰ ਸ਼੍ਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ ਨਾਨਕ ਤਿੰਨ ਸਤਿ ਬਲੇ ਹਾਰੰ ਜਿਨ੍ਹਾਂ ਧਿਆਨ ਪਾਰ ਬ੍ਰਹਮਣ ਹੈ ਹਬ ਕੁੜਾਵੇ ਕੰਮ ਹਬ ਕੂੜ ਆਵੇ ਕੰਮ ਇੱਕ ਸਾਈ ਬਾਹਰੇ ਨਾਨਕ ਸਹੀ ਧੰਨ ਜਿਨ੍ਹਾਂ ਜਿਨ੍ਹਾਂ ਪਰਹੜੀ ਸੱਚ ਸਿਉ ਪੌੜੀ ਸਤ ਬਲਿਹਾਰੀ ਤਿਨਾ ਜੇ ਸੁਨਤੇ ਹਰ ਕਥਾ ਪੂਰੇ ਤੇ ਪ੍ਰਧਾਨ ਨਿਵਾਮ ਹੈ ਪ੍ਰਭ ਮੱਥਾ ਹਰ ਜਨਸ ਲਿਖਿਆ ਬਿਆੰਤ ਸੋਹ ਹੈ ਸੇ ਹੱਥਾ ਚਰਨ ਪੁਨੀਤ ਪਵਿੱਤਰ ਚਾਲ ਹੈ ਪ੍ਰਭ ਪੱਥਾ ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ ਸ਼ਲੋਕ ਭਾਵੀ ਉਦੋਤ ਕਰਨ ਹਰ ਰਮਣੰ ਸੰਜੋਗ ਪੂਰਨ ਹੈ ਗੋਪਾਲ ਦਰਸ ਭੇਟੰ ਸਫਲ ਨਾਨਕ ਸੋਮਹੂਰਤ ਹੈ ਕੀ ਮਨਸ ਕਾਂ ਪਾਏ ਸੁਖ ਮਿਤੀ ਹੂ ਬਾਹਰੇ ਨਾਨਕ ਸਾਹ ਵੇਲੜੀ ਪਰਵਾਣ ਜਿਤ ਮਿਲੰਦੜੋ ਮਾਪਰੀ ਪੌੜੀ ਸਾਵਿਲਾ ਕੋ ਕੌਣ ਹੈ ਜਿਤ ਪ੍ਰਭ ਗੋਪਮਾਈ ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲਾ ਗਸਾਈ ਆਠ ਪੈਰ ਹਰ ਧਿਆਇਕ ਹੈ ਮਨ ਇਛ ਪੁਜਾਈ ਵੱਡਾ ਭਾਗ ਸਤ ਸੰਗ ਹੋਏ ਨਿਵਲਾਗਾ ਪਾਈ ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ ਸਲੋਕ ਪਤਿਤ ਪੁਨੀਤ ਗੋਬਿੰਦ ਹੈ ਸਰਬ ਦੋਖ ਨਿਵਾਰਣ ਹੈ ਸਰਨ ਸੂਰ ਭਗਵਾਨ ਹੈ ਜਪੰਤ ਨਾਨਕ ਹਰ ਹਰ ਹਰੇ ਛੱਡਿਓ ਹਬ ਆਪ ਲਗੜੋ ਚਰਣਾ ਪਾਸ ਨਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆਂ ਪੌੜੀ ਮੇਲ ਲਹਿ ਉਦਿਆਲ ਟੈ ਪਏ ਦਵਾਰਿਆ ਰਖ ਲੈ ਉਹ ਦੀਨ ਦਿਆਲ ਪ੍ਰਮਤ ਬਹੁ ਹਾਰਿਆ ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ ਤੁਝ ਬਿਨ ਨਾਹੀ ਕੋਏ ਬਿਨੋ ਮਹਿ ਸਾਰਿਆ ਕਰ ਗੈਲ ਹੈ ਉਦਿਆਲ ਸਾਗਰ ਸੰਸਾਰਿਆ ਸ਼ਲੋਕ ਸੰਤ ਉਧਰਨ ਦਿਆਲੰ ਆਸਰੰਗੋਪਾਲ ਕੀਰਤਨ ਹੈ ਨਿਰਮਲੰਗ ਸੰਤ ਸੰਗੀਨ ਓਟ ਨਾਨਕ ਪਰਮੇਸ਼ਰ ਹੈ ਚੰਦਨ ਚੰਦਨਾ ਸਰਦ ਰੁੱਤ ਮੂਲ ਨ ਮਟਈ ਕਾਮ ਸੀਤਲ ਥੀ ਵੈ ਨਾਨਕਾ ਜਪੰਦੜੋ ਹਰਨਾਮ ਪੌੜੀ ਚਰਨ ਕਮਲ ਕੀ ਓਟ ਉਧਰੇ ਸਗਲ ਜਨ ਸੁਣ ਪ੍ਰਤਾਪ ਗੋਵਿੰਦ ਨਿਰਪਉ ਭੈ ਮਨ ਤੋਟਨਾ ਆਵੈ ਮੂਲ ਸੰਚਿਆ ਨਾਮ ਧੰਨ ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ ਆਠ ਪਹਿਰ ਹਰਤੇ ਆਏ ਹਰ ਜਸ ਨਿਤ ਸੁਨ ਸਲੋਕ ਦਿਆ ਕਰਨ ਦੁਖ ਹਰਣ ਉਚਰਣ ਨਾਮ ਕੀਰਤਨ ਹੈ ਦਿਆਲ ਪ੍ਰਭ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ ਪਾਹੇ ਬਲੰਦੜੀ ਪੁੱਜ ਗਈ ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ ਪੌੜੀ ਜਾਂ ਪ੍ਰਭ ਹੈ ਦਿਆਲ ਨਾ ਵਿਆਪੈ ਮਾਇਆ ਕੋਟ ਅਗਾਂ ਗਏ ਨਾਸ ਹਰ ਇੱਕ ਇਤਿਆਹਾ ਨਿਰਮਲ ਪਏ ਸ਼ਰੀਰ ਜਨ ਧੂਰੀ ਨਹਾਇ ਮਨ ਤੰਤ ਭਏ ਸੰਤੋਖ ਪੂਰਨ ਪ੍ਰਪਾਯਾ ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ ਸ਼ਲੋਕ ਗੁਰੂ ਗੋਬਿੰਦ ਗੋਪਾਲ ਗੁਰ ਗੁਰਪੂਰਨ ਨਾਰਾਇਣ ਹੈ ਗੁਰਦੇ ਆਲਸਮ ਰਥਗੁਰ ਗੁਰ ਨਾਨਕ ਪਤਿਤ ਉਧਾਰਨ ਹੈ ਭੌਜਲ ਵਿਖਮਸਗਾਹ ਗੁਰਬੋਧ ਥੈ ਤਾਰਿਯਮ ਨਾਨਕ ਪੂਰ ਕਰਮ ਸਤਗੁਰ ਚਰਣੀ ਲੱਗਿਆ ਪੌੜੀ ਧਨ ਧਨ ਗੁਰਦੇਵ ਜਿਸ ਸੰਗ ਹਰਜਿ ਪੇ ਗੁਰਕ੍ਰਿਪਾਲ ਜਪ ਭੇ ਤਾ ਅਭੁਗਣ ਸਭ ਛਪੇ ਪਾਰਭੰ ਗੁਰਦੇਵ ਨੀਚ ਉਚ ਥਪੇ ਕਾਠ ਸਿਲਕ ਦੁਖ ਮਾਇਆ ਕਰ ਲੀਨੇ ਅਪ ਦਸੇ ਗੁਣ ਗਾਇ ਬੇਅੰਤ ਰਸਨਾ ਹਰਜ ਸੇ ਸ਼ਲੋਕ ਦ੍ਰਿਸ਼ਟਾਂਤ ਏਕੋ ਸੁਨੀਅੰਤ ਏਕੋ ਵਰਤਾਂਤ ਏਕੋ ਨਰਹਰ ਹੈ ਨਾਮਦਾਨ ਜਾਚੰਤ ਨਾਨਕ ਦਿਆਲਪੁਰ ਕਿਰਪਾ ਕਰਹਿ ਹਿਕ ਸੇਵੀ ਹਿਕ ਸੰਮਲਾ ਹਰ ਇੱਕ ਸਪਹਿਯਰ ਦਾਸ ਹਿਕ ਸੇਵੀ ਹਿਕ ਸੰਮਲਾ ਹਰ ਇੱਕ ਸਪਹਿਯਰ ਦਾਸ ਨਾਮ ਮਖਰ ਧਨ ਸੰਚਿਆ ਨਾਨਕ ਸੱਚੀ ਰਾਸ ਪੌੜੀ ਪ੍ਰਭ ਦਿਆਲ ਬਿਆੰਤ ਪੂਰਨ ਇਕ ਇਹ ਸਭ ਕੁਝ ਆਪੇ ਆਪ ਦੂਜਾ ਕਹਾ ਕੇ ਆਪ ਕਰੋ ਪ੍ਰਵਦਾਨ ਅਬੇ ਆਪ ਲੈ ਆਉਣ ਜਾਣਾ ਹੁਕਮ ਸਭ ਨੇ ਚਲ ਤੋਦ ਥੇ ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹ ਆਉਣ ਜਾਣਾ ਹੁਕਮ ਸਭ ਨੇ ਚਲ ਤੋਦ ਥੇ ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ